छोटे ओए छोटे ओए छोटे पुत पेटियां दा काम करन लग पिया आवाजा मारन दिया तेनू किथे रह गया हां जी उस्ताद जी ओ दारिश दी गड्डी दा की बणया चोरी हो गई ओदी गड्डी रात दी चोरी हो गई ते किथे ओ गड्डी है किथे आ ओ नवे मिस्त्री को ला के ओ कहंदे साडे तसल्ली बख्श काम नहीं होया मैं अपने वालों पूरी टिल लाई हुण उहनां दी किस्मत मेरा कोई कसूर नहीं उस्ताद जी छोटे मोटे समान बहुत गैप होने तू रहना दुकान च या मैं रहना ताड़ा भरा नहीं निका दनान दनान छोटा हाँ जिन्हें नोनी कहते हाँ नोनी हाँ हाँ चोर है बकवास ना करो तो नेक ही बड़ा साडे खानदान दे विच शरीफ आदमी ओ वा हर बंदा उत्ते इतबार करदा तुहानू नहीं पता मैं की उदे करतूतां दे सदा नू कोई एक अद्धी दसेगा साबित करेगा कोई मेनू तेरे ते शक वा मेनू तेरे ते शक वा ताजी ओ ताडी अखां च लेरा पाल रिया ताडा ते जेड़ा तू मेरी अखां च कट्टा पाउण रिया दुकान तो रो के मुंह ना विंगा कर मेनू परेशान ना कर खाली डब्बे जिड्डा मुंह आ तेरा ताजी गल ऐड़ी हैगी धानी जेड़ा ना मैं तुहानू की दसां कल आया वे मेरे कोल हां मैनू की कहण रिया दिल ते हथ रखो जो मैं तुहानू दसणा चल अपने दिल ते हथ रखो झूठ तू बोलना मैं कदों रखा झूठ नहीं उस्ताद जी ओले तू है झूठा वा उस्ताद जी तन्नू मैं कल दी ओदी हरकत दसा कल उहने की कीता ते तुसी पता नहीं ओदा की कर दो असी ते पड़दे पई जन्ने ओदे ते चल यार भरा है गल उस्ताद दा उस्ताद जी कल आया ते दुकान उहने आप आके खोली जे ते आके इत्थे बह गए है ते मैनू भला की कहंदा है हुण तुसी दिल ते हथ रखो जो उहने मैनू कल कहया होवे दस मैनू भला की कहंदा कल की कहंदा कहंदा टाइम ना आया कर ले ऐ उन्हें बहुत ज्यादती की थी ऐ गल इसी नु कहनी चाहिए थी ओ तेनु कहंदा तू कम से कम भी 3 बजे आया कर शाम नु चाह टाइम ने आया कर रोटी टाइम आया कर आ गड्डियां तू नहीं खुल जे ते उन्हें खुल जे तू अकल दी गल दसी तेनु अकल दी गल तू सुबह 8 बजे दुकान खोले ते बरकत पवे मैं ते आंदे ही पहले सब तो अगरबत्तियां लाना मैं तरोका लाना मैं तलावत लाना अगरबत्तियां लाई जाना पर मजार बनाना मेरा तो इथे मजार बनाना कोई हिसाब नहीं सिद्धे आउण दिया मैं तेनु कह केड़ा हिसाब नहीं सिद्धा होणा स्कूल साहब दी गड्डी दा हिसाब किथे है केड़ी गड्डी दा स्कूल साहब दी गड्डी दा ओनु कीता ही कुछ नहीं मैं ते करन लगा काम सी ते काम कुम ना कर मेनू इथे हिसाब दे फेर जाई जिद्दर नु मर्जी उस्ताद जी मैनू कढ दियो मैं चला वां मैनू कढ दियो तुहानू अगो कुछ नजर आ रोई ना रोई ना रोई ना रोई ना अल्लाह दा वास्ता रोई ना छोटे दुकान दा किराया पुछिया वा मैं लोकां दी गल्लां च ही रहना मैं लोकां दी गल नहीं कर रहा अपनी कर रहा किड्डे पत्थर जिड्डे नए नक्शे तेरे मैं तेनूं इह पुछण डिया वा कि दुकान दा किराया कित्थे आ उस्ताद जी उहनूं मैं कहता सी मालक मंगानू कि अगले महीने इकट्ठा ही दांगे ਤੋ ਪੈਸੇ ਖਰਚੇ ਕਿੱਥੇ ਆ ਤੁਹਾਨੂੰ ਮੈਂ ਕਿਹਾ ਨਹੀਂ ਮੈਨੂੰ ਵੇਖਣ ਵਾਸਤੇ ਆ ਰਹੇ ਨੇ ਜਿਹੜੇ ਤੇ ਉਧਰ ਇਨਵੈਸਟਮੈਂਟ ਕਰਨੀ ਸੀ ਉਹ ਤੈਨੂੰ ਦੇਖਣ ਆ ਰਹੇ ਉਹਨਾਂ ਨੂੰ ਚੱਜ ਦੀ ਸ਼ੈ ਕੋਈ ਨਹੀਂ ਲੱਭੀ ਦੇਖਣ ਲਈ ਅੱਖਾਂ ਰਹੀਆਂ ਨਾ ਅੱਖਾਂ ਠੀਕ ਆ ਉਹਨਾਂ ਦੀਆਂ ਕੀ ਦੇਖਣ ਆ ਗਏ ਉਹ ਤੁਸੀਂ ਹੁਣ ਹਿਸਾਬ ਲਾਣਾ ਸਾਰਾ ਹੀ ਹਿਸਾਬ ਲਾਣਾ ਤੁਸੀਂ ਹੁਣ ਮੇਰੇ ਕੋਲੋਂ ਹਿਸਾਬ ਨਾ ਲਾ 3 ਗੱਡੀਆਂ ਜਦੋਂ ਮੈਂ ਇੱਥੋਂ ਗਿਆ ਉੱਥੇ ਖੜੀਆਂ ਸੀ ਤਿੰਨਾਂ ਦੇ ਇਸ਼ਾਰੇ ਲੱਗਣ ਵਾਲੇ ਸੀ ਉਹਨਾਂ ਪੈ ਉਹ ਇਸ਼ਾਰੇ ਤੂੰ ਲਾਤੇ ਪੈਸੇ ਕਿੱਥੇ ਇਸ਼ਾਰਿਆਂ ਦੇ ਉਹ ਇਸ਼ਾਰਿਆਂ ਦੇ ਪੈਸੇ ਉਸਤਾਦ ਜੀ ਤੁਹਾਨੂੰ ਮੈਂ ਦੱਸਿਆ ਨਹੀਂ ਕਿ ਉਹ ਮੈਨੂੰ ਵੇਖਣ ਵਾਸਤੇ ਆ ਰਹੇ ਨੇ ਇਸ਼ਾਰਿਆਂ ਦੇ ਪੈਸੇ 'ਚ ਵੀ ਦੇਖਣ ਆ ਰਹੇ ਸੀ ਹਾਂਜੀ ਉਸਤਾਦ ਜੀ ਉਹ ਮੈਨੂੰ ਵੇਖਣ ਵਾਸਤੇ ਆ ਰਹੇ ਮੈਨੂੰ ਦੇਖ ਲੈਣ ਆਣ ਕੇ ਜੋ ਮੇਰੇ ਹਾਲਾਤ ਕਰ ਦਿੱਤੇ ਆ ਤੈਨੂੰ ਨਾ ਹੀ ਦੇਖਣ ਇਹਦੇ ਨਾਲੋਂ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਣ ਰਹੀ ਹੈਗੀ 3 ਸੀਟਾਂ ਗੱਡੀ ਦੀਆਂ ਪਾਉਣੀਆਂ ਸੀ ਹਾਂਜੀ ਉਸਤਾਦ ਜੀ ਤੇ ਪਾ ਕੇ ਨਹੀਂ ਦਿੱਤੀਆਂ ਉਹਨਾਂ ਨੂੰ ਉਹਦੇ ਪੈਸੇ ਮੈਂ ਲੈ ਲਏ ਸੀਗੇ ਤੇ ਮੇਰੇ ਕੋਲ ਕਿਉਂ ਨਹੀਂ ਪਹੁੰਚੇ ਉਹ ਮੈਨੂੰ ਵੇਖਣ ਵਾਸਤੇ ਆ ਰਹੇ ਨੇ ਉਸਤਾਦ ਜੀ ਉਹ ਤੇ ਉਹਨਾਂ ਨੂੰ ਮੈਂ ਦੇਖਤੇ ਉਹ ਕਿੱਡਾ ਤੇਰਾ ਕਾਊਂਟਰ ਜਿੱਡਾ ਮੂੰਹ ਆ ਤੈਨੂੰ ਦੇਖਣ ਆਈ ਜਾਣ ਡਿਆ ਆ ਮੈਨੂੰ ਨਹੀਂ ਕੋ ਦੇਖੂਗਾ ਉਹ ਮੈਨੂੰ ਇੱਥੇ ਦੁਕਾਨਦਾਰ ਫੜ ਕੇ ਖਿੱਚਣਗੇ ਉਹ ਮੈਨੂੰ ਜ਼ਲੀਲ ਕਰਨਗੇ 1-1 ਰੁਪਈਆ ਦੇ ਦਾਂਗੇ ਉਸਤਾਦ ਜੀ ਤੁਹਾਡਾ ਮੈਂ ਕਿੱਦਣ ਜਦੋਂ ਹੋਣਗੇ ਕੋਲ ਹਾਂ ਜੀ ਆ ਅਬਦੁੱਲਾ ਦੀ ਜਿਹੜੀ ਗੱਡੀ ਹੈ ਨਾ ਉਸਤਾਦ ਜੀ ਇਹਦਾ ਨਹੀਂ ਮੈਂ ਕੰਮ ਕਰਨਾ ਵਜਾ ਇਹਦਾ ਕਿੰਨਾ ਹੀ ਕੰਮ ਹੋਣ ਵਾਲਾ ਉਸਤਾਦ ਜੀ ਉਹ ਤਾਂ ਕੰਮ ਹੀ ਨਹੀਂ ਕਰਾਉਣ ਦੇ ਓਏ ਉਹ ਗੱਡੀ ਦਾ ਕੰਮ ਕਰਾਉਂਦੇ ਆ ਉਹਨੇ ਕਿਹੜਾ ਤੇਰੇ ਕੋਲ ਅੰਦਰ ਮਿੱਟੀ ਸਟਾਉਣੀ ਆ ਗੱਡੀ ਦਾ ਕੰਮ ਕਰਦੇ ਉਹਨਾਂ ਦਾ ਉਹ ਉਸਤਾਦ ਜੀ 3300 ਰੁਪਈਆ ਬੰਨਾ ਉਹਦੀ ਟਿਊਨਿੰਗ ਦਾ ਸਿਰਫ 1000 ਰੁਪਈਆ ਦੇ ਕੇ ਗਏ ਨੇ ਉਹ ਕਿੱਥੇ ਆ ਉਹ ਮੈਨੂੰ ਵੇਖਣ ਵਾਸਤੇ ਨਹੀਂ ਜਿਹੜੇ ਆ ਰਹੇ ਉਸਤਾਦ ਜੀ ਉਹ ਤੂੰ ਮੇਰੇ ਹਾਲਾਤਾਂ ਨਾਲ ਦੇਖ ਲੈ ਯਾਰ ਮੇਰੇ ਬੱਚਿਆਂ ਨਾਲ ਦੇਖ ਲੈ ਮੇਰੀ ਸ਼ਕਲ ਨਾਲ ਦੇਖ ਲੈ ਯਾਰ ਤੈਨੂੰ ਅੱਛਾ ਉਸਤਾਦ ਜੀ ਹੁਣ ਮੇਰੀ ਜ਼ਿੰਮੇਵਾਰੀ ਤੇ ਨਾ ਰਿਹਾ ਕਰੋ ਇੱਕ ਤੁਹਾਡੇ ਪੈਸੇ ਖਾਈਏ ਉੱਤੋਂ ਤੁਹਾਡੀਆਂ ਗੱਲਾਂ ਸੁਣੀਏ ਅਸੀਂ ਆਈਏ ਜਨਾਬ ਜਨਾਬ ਕੀ ਗੱਲ ਹੋਈ
ਗੱਡੀ ਮੋੜੇ ਤੇ ਚੁੱਕ ਲਿਆ ਆ ਤੁਸੀਂ ਜਹੇਜ਼ ਦੀ ਗੱਡੀ ਆ ਨਹੀਂ ਮੋਟਰਸਾਈਕਲ ਨਾਲ ਨਾ ਮਾਫੀ ਦੇਵੇ ਨਹੀਂ ਤੁਸੀਂ ਅਗਰ ਦੁਕਾਨ ਤੁਹਾਡੀ ਫੈਸਲਾ ਬਾਅਦ ਚ ਤੁਸੀਂ ਇਹ ਦੇਖੋ ਨਾ ਕਿ ਬੰਦਾ ਆਇਆ ਕਿੱਥੋਂ ਆ ਭਾਈ ਤੁਸੀਂ ਛੋਟੇ ਹੋਏ ਗਾਹਕ ਰਹਿਮਤ ਹੁੰਦੀ ਤੁਸੀਂ ਆਉਂਦੇ ਮੈਨੂੰ ਜੁਗਤ ਕਰਤੀ ਕਿ ਗੱਡੀ ਮੋੜੇ ਚੁੱਕ ਲਿਆ ਮੈਂ ਕੁੱਲੀ 420 ਆ ਭਾਈ ਨੇ ਮੈਂ ਤਾਂ ਇਹ ਪੁੱਛਿਆ ਤੁਹਾਨੂੰ ਕਿ ਇੰਨਾ ਹੌਂਕਣੀ ਚੜੀ ਹੋਈ ਆ ਤੁਸੀਂ ਕਿਹੜੀ ਗੱਡੀ ਤੇ ਦੇਖਾਂ ਲੈ ਕੇ ਆਏ ਇੰਨੀ ਪਰਸੀਨੇ ਪਸੀ ਦੀ ਆਖਾਂ ਨਹੀਂ ਆ ਮੈਂ ਦੱਸੋ ਜ਼ਰਾ ਗਰਮੀ ਦੇਖ ਰਹੇ ਬਾਤ ਤੁਸੀਂ ਛੋਟੇ ਉਹ ਛੋਟੇ ਜਲਦੀ ਕਰਨਾ ਭਾਣ ਜ਼ਰਾ ਜਲਦੀ ਕਰ ਦਿੰਦੇ ਜਨਾਬ ਆਪਰੇਸ਼ਨ ਹੀ ਕਰਨਾ ਗੱਡੀ ਸਹੀ ਕਰਨੀ ਆ ਹੌਸਲਾ ਕਰੋ ਤਾਂ ਜੀ ਭਾਜੀ ਛੋਟੇ ਪੁੱਤ ਭਾਈ ਦੀ ਗੱਡੀ ਮਿਸਿੰਗ ਕਰਦੀ ਆ ਜ਼ਰਾ ਮੇਰਾ ਪੁੱਤਰ ਚੰਗੀ ਤਰ੍ਹਾਂ ਚੈੱਕ ਕਰ ਤੇ ਉਹ ਮੈਂ ਛੱਡ ਦਵਾਂ ਜਿਹੜੀ ਕਰਨ ਆ ਉਹਨੂੰ ਪੁਰ ਕਰਾ ਭਾਈ ਨੇ ਜਾਣਾ ਕਿ ਤਾਂ ਪੁਰ ਕਰਾ ਉਹਨੇ ਵੀ ਜਾਣਾ ਵਾ ਉਹ ਜ਼ਿਆਦਾ ਪਰੇਸ਼ਾਨ ਆ ਉਸਤਾਦ ਮੈਂ ਆਵਾਂ ਕਿ ਤੂੰ ਟਾਸ ਕਰ ਲਓ ਉਸਤਾਦ ਜੀ ਉਹ ਬੰਦੇ ਨੂੰ ਜ਼ਿਆਦਾ ਖਾਲੀ ਉਹ ਵਿਚਾਰਾ ਕੱਲ ਦਾ ਗੱਡੀ ਦੇ ਕੇ ਗਿਆ ਵਾ ਮੈਂ ਕਹਿੰਦਾ ਵਾ ਉਹਦੀ ਗੱਡੀ ਵੈਸੇ ਅੱਲਾ ਝੂਠ ਨਾ ਬੋਲਾ ਤੁਹਾਡੇ ਵਰਗਾ ਢੀਠ ਉਸਤਾਦ ਮੈਂ ਨਹੀਂ ਦੇਖਿਆ ਭਾਜੀ ਬੜਾ ਭੂਏ ਚੜਾਇਆ ਸੀ ਕਿਦੋਂ ਤੁਸੀਂ ਯਾਰ ਉਹ ਭੂਏ ਕੀ ਚੜਾਇਆ ਸਾਡੇ ਮਾਮਲੇ ਕਿ ਨਾ ਬੋਲੋ ਭਾਜੀ ਮੈਂ ਗੱਡੀ ਜਣਾ ਪਹਿਲੇ ਮੈਂ ਗੱਡੀ ਉਹ ਕਰਨੀ ਆ ਫਿਰ ਉਸ ਤੋਂ ਬਾਅਦ ਤੁਹਾਡੀ ਮੈਂ ਦੇਖੂੰਗਾ ਚਲੋ ਠੀਕ ਆ ਸੀ ਕਿਸੇ ਹੋਰ ਕੋਲ ਲੈ ਜਾਣੇ ਨਹੀਂ ਭਾਜੀ ਬੈਠੋ ਛੋਟੇ ਤੂੰ ਜਾ ਹੋਰ ਕਿਸੇ ਕੋਲ ਲੈ ਜਾ ਇਹ ਬਦਤਮੀਜ਼ੀ ਕਰ ਰਿਹਾ ਭਾਣ ਬਦਤਮੀਜ਼ੀ ਕਾਦੀ ਕਰ ਰਿਹਾ ਤੈਨੂੰ ਮੈਂ ਕਹਿ ਰਿਹਾ ਵਾ ਜ਼ਰਾ ਸਬਰ ਕਰ ਲੈ ਛੋਟੇ ਪਹਿਲੋ ਗੱਡੀ ਆ ਸਹੀ ਕਰਨੀ ਆ ਮੈਂ ਭਾਈ ਪਹਿਲੇ ਉਹ ਕਰਨੀ ਯਾਰ ਕਿੰਨਾ ਬਦਤਮੀਜ਼ ਸਿਗਰਦਾ ਯਾਰ ਤੇਰਾ ਭਾਈ ਤੂੰ ਕੀ ਕਰਨ ਰਿਹਾ ਯਾਰ ਸੋਹਣੇ ਛੋਟੇ ਉਹ ਮੇਰੇ ਆ ਗੁਗਲੇ ਆ ਮੁਗਲੇ ਆ ਸੋਹਣੇ ਆ ਉਹ ਪਹਿਲੋ ਗੱਡੀ ਸਹੀ ਕਰਦੇ ਤੈਨੂੰ ਦੇਖਣ ਵੀ ਆ ਰਹੇ ਆ ਹਾਂਜੀ ਤਾਂ ਆ ਜੀ ਵੇਖਣ ਆ ਰਹੇ ਮੈਨੂੰ ਅੱਛਾ ਵੇਖ ਕਰ ਦਿੰਦਾ ਭਾਜੀ ਅੱਛਾ ਵੈਸੇ ਗੱਡੀ ਕਰਦੀ ਕੀ ਹੈ ਭਾਜਨ ਹਲਕੀ ਜੀ ਮਿਸਿੰਗ ਕਰਦੀ ਆ ਮੈਂ ਕਿੱਕਾ ਮਾਰ ਮਾਰ ਥੱਕ ਗਿਆ ਤੇ ਚੱਲ ਨਹੀਂ ਸੀ ਰਹੀ ਇਹ ਅੰਜ ਦੀਆਂ ਹੀ ਕਰਦੀਆਂ ਅੱਜ ਕੱਲ ਦੀਆਂ ਜਿਹੜੀਆਂ ਗੱਡੀਆਂ ਪੁਰਾਣੀਆਂ ਹੋ ਜਾਂਦੀਆਂ ਨੇ ਉਹ ਅੰਜ ਹੀ ਕਰਦੀਆਂ ਨੇ ਭਾਜ ਨੇ ਨਵੀਂ ਗੱਡੀ ਆ ਤਕਰੀਬਨ ਹਲੇ 2 ਸਾਲ ਵੀ ਨਹੀਂ ਹੋਏ ਲਈ ਮੈਂ ਕਰਦਾ ਭਾਜੀ ਹਾਂ ਮਿਹਰਬਾਨੀ ਕਰ ਦਿੰਦਾ ਬਹੁਤ ਚੰਗਾ ਸਾਡਾ ਕਾਰੀਗਰ ਟੈਨਸ਼ਨ ਨਾ ਲਵੋ ਤੁਸੀਂ ਓਏ ਉਸਤਾਦ ਜੀ ਦਾ ਇਸ਼ਾਰਾ ਟੁੱਟਾ ਹੈ ਜੀ ਓਹੋ ਭਾਜ ਨੇ ਇਸ਼ਾਰਾ ਤੋੜ ਕੇ ਰੱਖ ਦਿੱਤਾ ਉਹ ਟੈਨਸ਼ਨ ਨਾ ਲਵੋ ਆਪਣੇ ਕੋਲ ਸਕੀਮ ਆ ਤੁਹਾਨੂੰ ਇਸ਼ਾਰੇ ਵੀ ਨਵੇਂ ਪਵਾ ਦੇਣੇ ਪਾਕਿਸਤਾਨ ਦੀ ਇਸ ਇਲਾਕੇ ਦੀ ਸਭ ਤੋਂ ਬੈਨ ਲੁਕਵਾਮੀ ਦੁਕਾਨ ਦੇ ਵਿੱਚ ਤੁਸੀਂ ਬੈਠੇ ਹੋ ਟੈਨਸ਼ਨ ਨਾ ਲਵੋ ਤੁਹਾਡੀ ਗੱਡੀ ਤਾਂ ਛੋਟੇ ਨੇ ਅੱਜ ਕਰਕੇ ਠੀਕ ਕਰ ਦੇਣੀ ਮਿੰਟਾਂ ਸਕਿੰਟਾਂ 'ਚ ਈਜ਼ੀ ਹੋ ਜਾਓ ਤੁਸੀਂ ਸਮਝੋ ਤੁਸੀਂ ਕਿ ਇੱਕ ਵੈਰੀ ਗੁੱਡ ਦੁਕਾਨ 'ਚ ਆ ਗਏ ਆ ਤੁਹਾਨੂੰ ਪਤਾ ਲੱਗੇਗਾ ਸੱਚੀ ਮੁੱਚੀ ਕਿਸੇ ਦੁਕਾਨ 'ਚ ਆਏ ਆ ਤੇ ਕਿੰਨੀ ਕਿਤੇ ਤੋਂ ਦੁਕਾਨ ਪਾਈ ਹੈ ਤੁਸੀਂ ਦੁਕਾਨ ਨੂੰ ਮਾਸ਼ਾਅੱਲਾ ਛੋਟੇ ਛੋਟੇ ਸਤਾਜ ਜੀ ਦੀ ਸੀਟ ਪੈਣ ਵਾਲੀ ਹੈ ਪੁੱਤ ਮੈਂ ਤਾਂ ਸੁਣ ਮੈਨੂੰ ਤਾਂ ਇਦਾਂ ਲੱਗਾ ਮਗਰਮਾ ਚੁੱਕ ਲਿਆ ਕਿਸੇ ਦਾ ਪਤਾ ਕੀ ਗੱਲ ਸਤਾਜ ਜੀ ਉਹ ਮਿਸਿੰਗ ਇਹਦੀ ਵਜ੍ਹਾ ਤੋਂ ਕਰ ਰਹੀ ਹੈ ਇਹਦੀ ਸੀਟ ਬਹਿਗੀ ਨਾ ਹਾਂ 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 ਵੈਰੀ ਗੁੱਡ ਵੈਰੀ ਗੁੱਡ ਸਹੀ ਇਹਦੀ ਮਿਸਿੰਗ ਹੋਈ ਮੈਂ ਬਾਕੀ ਵੇਖਣਾ ਮਿਸਿੰਗ ਕਿਉਂ ਕਰ ਦੇਖਦਾ ਦੇ ਟੈਨਸ਼ਨ ਨਾ ਭਾਜੀ ਤੁਸੀਂ ਬੇਫਿਕਰ ਹੋ ਜਾਓ ਤੁਹਾਨੂੰ ਜੈਨੂਇਨ ਮਹਿਸੂਸ ਹੋਏਗਾ ਕਿ ਤੁਸੀਂ ਕਿਸੇ ਦੁਕਾਨ 'ਚ ਆਏ ਹੋ ਟੈਨਸ਼ਨ ਨਹੀਂ ਲੈਣੀ ਭਾਜੀ ਤੁਸੀਂ ਬਿਲਕੁਲ ਬੇਫਿਕਰ ਹੋ ਜਾਓ ਹਾਂ ਉਸਤਾਦ ਜੀ ਹਾਂਜੀ ਇਹ ਸਾਰਾ ਫਾਲਤੂ ਹੀ ਲੱਗਾ ਸੀਗਾ ਮੈਂ ਮੁੰਡੇ ਆਪਣੇ ਦੇ ਦਾਂ ਖੇਡ ਕਰਾਊਗਾ ਕੋਈ ਨਹੀਂ ਪੁੱਤ ਦੇ ਦੇ ਕੋਈ ਨਹੀਂ ਭਾਜੀ ਭਾਜੀ ਇਹਦੇ 4 ਇਸ਼ਾਰੇ ਵੀ ਪੈਣੇ ਮਿਸਿੰਗ ਇਸ ਵਜ੍ਹਾ ਤੋਂ ਕਰਨ ਲਈ ਜੀ ਐਸਾ ਮਕੈਨਿਕ ਨਹੀਂ ਹੈਗਾ ਇੰਡੀਆ ਚੋਂ ਈਮੇਲ ਆਏ ਇਹਨੂੰ ਇੰਡੀਆ ਚੋਂ ਇਹਨੂੰ ਹਾਂਜੀ ਚਾਈਨਾ ਚੋਂ ਅਮਰੀਕਾ ਚੋਂ ਇਟਲੀ ਚੋਂ ਆ ਥੜੇ ਜੇ ਤੇ ਮੂੰਹ ਵਾਲੇ ਨੂੰ ਐਸਾ ਕਾਰੀਗਰ ਨਹੀਂ ਤੈਨੂੰ ਲੱਭਣਾ ਤੇ ਓਲੰਪਿਕ ਚ ਲੈ ਕੇ ਗਏ ਇਹਨੂੰ ਓਲੰਪਿਕ ਚ ਮੈਂ ਨਹੀਂ ਭੇਜਿਆ ਓਲੰਪਿਕ ਚ ਕਿਉਂ ਲੈ ਕੇ ਮਤਲਬ ਅੱਲਾ ਉੱਥੇ ਗੱਡੀਆਂ ਕਹਿੰਦੇ ਅੱਛੇ ਅੱਛੇ ਕਾਰੀਗਰ ਚਾਹੀਦੇ ਮੈਂ ਕਹਾਂ ਨਹੀਂ ਮੇਰੇ ਕੋਲ ਛੋਟਾ ਹੈ ਹੀ ਕੋਈ ਨਹੀਂ ਇਹਦੇ ਐਸਾ ਕਾਰੀਗਰ ਮੈਨੂੰ ਲੱਭਣਾ ਨਹੀਂ ਜ਼ਮਾਨੇ ਚ ਇਦਾਂ ਦਾ ਛੋਟਾ ਪੂਰੀ ਦੁਨੀਆ ਤੇ ਨਹੀਂ ਹੈ ਇਹਨੂੰ ਭੇਜ ਦੇ ਤੇਰਾ ਜੇ ਬਚਦਾ ਨਾ ਤੂੰ ਬਚਾ ਲੈ ਆਪਣੇ ਆਪ ਨੂੰ ਤੁਸੀਂ ਇਹ ਦੱਸੋ ਤੁਹਾਨੂੰ ਪਾਣੀ ਪੀਏ ਚਾਹ ਤਾਂ ਪੀ ਕੇ ਆਏ ਹੋਗੇ ਅੱਲਾ ਕਰੇ ਤੂੰ ਪਾਣੀ ਮੰਗਾ ਲਵੇਂ ਮਗਾਉਂਦੇ ਪਾਣੀ ਮਗਾਉਂਦੇ ਮਾਲਕ ਤੇਰੀ ਜ਼ਿੰਦਗਾਨੀ ਕਰੇ ਤੂੰ ਪਾਣੀ ਮੰਗਾ ਲਾ ਭਾਜੀ ਤੁਹਾਡੇ ਤੁਸੀਂ ਬੇਫਿਕਰ ਹੋ ਜਾਓ ਉਹ ਜੀਓ ਮੇਰੇ ਪੁੱਤਾ ਇਹਦੀ ਵਜ੍ਹਾ ਤੋਂ ਮਿਸਿੰਗ ਕਰਨ ਲਈ ਜੀ ਅੱਛਾ ਜੀ ਤੁਹਾਨੂੰ ਕਿਹਨੇ ਕਿਹਾ ਕਾਲੇ ਟੈਂਕੀ ਡੱਬੇ ਪਵਾਉਣੇ ਤੂੰ ਮੇਰੀ ਗੱਲ ਸੁਣ ਉਹ ਲਾਲ ਪਵਾਈਦੇ ਆ ਮੇਰੀ ਗੱਲ ਸੁਣਦਾ ਇਹਦਾ ਡਰਾਈਵਰ ਹੀ ਨਵਾਂ ਪੈਣਾ ਹੀ ਹੁਣ ਨਹੀਂ ਨਹੀਂ ਡਰਾਈਵਰ ਨਹੀਂ ਨਵਾਂ ਪਾ ਨਹੀਂ ਨਹੀਂ ਜਿੰਨੀਆਂ ਚੀਜ਼ਾਂ ਤੂੰ ਲਾਤੀਆਂ ਨੇ ਡਰਾਈਵਰ ਹੀ ਨਵਾਂ ਪੈਣਾ ਉਹ ਗੱਡੀ ਅੱਗ ਚੋਂ ਨੁਕਾਈ ਆ ਹਰ ਸ਼ੈ ਲੱਥ ਗਈ ਉਹਦੀ ਯਾਰ ਯਾਰ ਜੇ ਇੱਕ ਮਿੰਟ ਗੱਡੀ ਦਾ ਢਾਂਚਾ ਜਿਹਾ ਬਣਾਤਾ ਵਾ ਜੈਕ ਤੇ ਕਰ ਓਏ ਗੱਲ ਸੁਣ ਮੇਰੀ ਭਾਈ ਓਏ ਛੋਟੇ ਓਏ ਨੂੰ ਛੋਟਾ ਮੈਂ ਜਦ ਤੱਕ ਮੈਂ ਇੱਥੇ ਬੈਠਾ ਤੂੰ ਨੂੰ ਛੋਟਾ ਨਹੀਂ ਕਹਿਣਾ ਪੁੱਤ ਦੀ ਸਹੀ ਚੈਕਿੰਗ ਕਰ ਮਿਸਿੰਗ ਹੁੰਦੀ ਕਿੱਥੋਂ ਓ ਭਾਈ ਆ ਇਸ ਤੋਂ ਪਿੱਛੇ ਰਹਿ ਗਈ ਓ ਭਾਈ ਤੁਸੀਂ ਟੈਨਸ਼ਨ ਨਾ ਲਵੋ ਓਏ ਬਾਈਆਂ ਜੀ ਰਹਿ ਗਈਆਂ ਪਿੱਛੇ ਓ ਵੀਰੇ ਤੂੰ ਇਸੀ ਹੋ ਕੇ ਬੈ ਓ ਮੈਂ ਗੱਡੀ ਦੇਖ ਥੱਲੇ ਲਾਉਣੀ ਕਿਤਾ ਨਹੀਂ ਕੱਢਦੀ ਦੇਖ ਓ ਯਾਰ ਹੌਸਲਾ ਕਰ ਪੁੱਤ ਹੌਸਲਾ ਛੋਟੇ ਟੈਨਸ਼ਨ ਨਹੀਂ ਲੈਣੀ ਤੁਸੀਂ ਦੇਖੋ ਕਿੱਡੀ ਮਿਹਨਤ ਨਾਲ ਮੁੰਡਾ ਕੰਮ ਕਰਨ ਡਿਆ ਵਾ ਓ ਹੋ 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 ਹੁਣ ਮੈਂ ਟੈਨਸ਼ਨ ਨਹੀਂ ਲੈਣੀ ਹੁਣ ਮੈਂ ਸਿਰਫ ਬੋਰਾ ਲੈਣਾ ਹਾਂ ਛੋਟੇ ਸਾਜੀ ਇਹਦੇ ਲੈਦਰ ਪੈਣ ਵਾਲੇ ਲੈਦਰ ਵੀ ਪੈਣ ਵਾਲੇ ਆ ਆ ਮਾਲਕਾਂ ਨੂੰ ਪੁੱਛ ਲੈ ਲੈਦਰ ਵੀ ਨਹੀਂ ਜਿੱਥੇ ਬਾਕੀ ਗੱਡੀ ਦਾ ਨਹੀਂ ਪੁੱਛਿਆ ਲੈਦਰ ਦਾ ਵੀ ਨਾ ਪੁੱਛ ਮੈਨੂੰ ਬਾਕੀ ਮਰਜ਼ੀ ਕਰ ਆਪਣੀ ਉਹ ਤੇਰੀ ਫੁੱਫੋ ਦੀ ਗੱਡੀ ਆ ਮਰਜ਼ੀਆਂ ਕਰੀ ਜਾਂਦੇ ਆ ਭਾਜੀ ਤੁਸੀਂ ਟੈਨਸ਼ਨ ਨਾ ਲਵੋ ਈਜ਼ੀ ਹੋ ਜਾਓ ਮੈਨੂੰ ਹੋਣ ਡਈ ਆ ਨਹੀਂ ਨਹੀਂ ਵੀਰੇ ਆ ਚੈੱਕ ਕਰ ਮੈਨੂੰ ਟੈਨਸ਼ਨ ਹੋ ਓ ਹੋ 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 ਭਾਜੀ ਗੱਡੀ ਮੈਨੂੰ ਪਤਾ ਲੱਗ ਗਿਆ ਕਿਉਂ ਮਿਸਿੰਗ ਕਰ ਲਓ ਜੀ ਹੁਣ ਗੱਲ ਕਰੋ ਤੁਹਾਨੂੰ ਮੈਂ ਕਿਹਾ ਸੀ ਨਾ ਹੁਣ ਗੱਲ ਕਰੋ ਤੁਸੀਂ ਕਿ ਉਹ ਮਕੈਨਿਕ
ਭਾਜੀ ਤੁਸੀਂ ਟੈਨਸ਼ਨ ਨਹੀਂ ਲੈਣੀ, ਈਜ਼ੀ ਹੋ ਜਾਓ। ਸ਼ਾਵਾ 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 ਪੁੱਤ, ਮਿੰਟ ਲਾ ਮਿੰਟ, ਤੈਨੂੰ ਦੇਖਣ ਵੀ ਆਉਣ ਡਏ ਹਾਲੇ। ਓ ਜੀ ਓਏ, ਧਿਆਨ ਨਾਲ ਪੁੱਤ ਧਿਆਨ ਨਾਲ, ਗੱਡੀ ਇਹ ਚੈੱਕ ਕਰਨੀ ਮਿਸਿੰਗ ਕਿੱਥੋਂ ਹੋਣੀ ਵੀਰੇ, ਟੈਨਸ਼ਨ ਨਹੀਂ ਲੈਣੀ ਤੂੰ, ਈਜ਼ੀ ਹੋ ਜਾ। ਭਾਜੀ ਹਾਂ, ਮੀਟਰ ਨਵਾਂ ਪੈਣਾ ਜੀ। ਇਹਨੂੰ ਕੀ ਹੋਇਆ? ਇਹ ਮੇਰੇ ਕੋਲ ਟੁੱਟ ਗਿਆ ਵਾ। ਹਾਂ ਭਾਜੀ, ਟੈਨਸ਼ਨ ਨਹੀਂ ਲੈਣੀ, ਹੋ ਜਾਂਦਾ ਵਾਧੇ ਘੱਟ, ਛੋਟਾ ਮੁੰਡਾ ਕੰਮ ਚੰਗਾ ਕਰਦਾ ਤਾਂ ਮੀਟਰ ਟੁੱਟਾ। ਪੁੱਤ ਨੂੰ ਜ਼ਰਾ ਹੋਰ ਵੀ ਚੰਗੀ ਤਰ੍ਹਾਂ ਚੈੱਕ ਕਰ, ਜ਼ਰਾ ਈਜ਼ੀ ਹੋ ਜਾਓ ਭਾਜੀ, ਈਜ਼ੀ ਹੋ ਜਾਓ ਯਾਰ। ਗੱਡੀ ਦਾ ਬੇੜਾ ਖੜਾ ਕਰਕੇ ਰੱਖ ਦਿੱਤਾ ਉਹਨੇ, ਵੇਖ ਤਾਂ ਸਹੀ ਯਾਰ। ਜੇ ਵਿੱਚ ਬੋਲਣਾ ਹੀ ਨਾ ਤੇ ਕੰਮ ਕਿਤੋਂ ਹੋਰ ਕਰਾ ਲਾ ਜਾ ਕੇ। ਅੱਛਾ ਭਾਜੀ, ਠੀਕ ਆ ਭਾਜੀ, ਪਤਾ ਲੱਗੇਗਾ ਕਿ ਗੱਡੀ ਬਣੀ ਹੈ। ਓਏ ਮੈਂ ਤੇਰੇ ਛੋਟੇ ਦਾ ਕੀਮਾ ਕਰ ਦੇਣੀ, ਓਏ ਤੂੰ ਛੋਟਾ ਕਿੱਥੋਂ ਲੈ ਫਿਰਦਾ, ਅੱਜ ਦਾ ਹਾਲ ਤਾਂ ਯਾਰ ਤੇਰੇ ਕੋਲ ਛੋਟੀ ਆ ਵਾ। ਉਹ ਕੀ ਕਰਨੀ ਆ? ਓਏ ਇਹਦਾ ਮੈਂ ਟਾਇਰ ਨਾ ਇੰਜ ਕਰਕੇ ਗੱਡੀ, ਬੜਾ ਮਜ਼ਾ ਆਉਂਦਾ ਜੀ ਬਚਪਨ 'ਚ ਅਸੀਂ ਬੜਾ ਖੇਡਦੇ। ਭਾਜੀ ਤੁਸੀਂ ਟੈਨਸ਼ਨ ਨਾ ਲਵੋ, ਨਹੀਂ ਤੇ ਕੰਮ ਹੋਣ ਵਾਲਾ ਵਾ, ਗੱਡੀਆਂ ਰੱਖਣ ਨੂੰ ਰੋਂਦੇ। ਉਹ ਤੂੰ ਚੈੱਕ ਤਾਂ ਕਰ ਮਿਸਿੰਗ ਕਰਦੀ ਕਿੱਥੋਂ ਆ, ਨਾਲੇ ਮੈਨੂੰ ਦਿਖਾ ਚ ਕਿਹੜੀਆਂ ਕਿਹੜੀਆਂ ਸ਼ਾਵਾਂ ਪਾਉਣੀਆਂ ਵਾਲੀਆਂ, ਤੂੰ ਕੀ ਲਿਖਾਇਆ ਵਾ? ਉਹ ਤੂੰ ਸ਼ਾਵਾਂ ਪਈਆਂ ਕਿਹੜੀਆਂ, ਉਹ ਹਣ ਕੱਢੀਆਂ ਵਾ, ਤੂੰ ਅੰਨਾ ਵਾ, ਆ ਸਾਰਾ ਕੁਝ ਉਹਨੇ ਮੇਰੀ ਗੱਡੀ ਦਾ ਕੱਢਿਆ ਵਾ, ਆ ਵੀ ਕੱਢਿਆ ਉਹਨੇ, ਆ ਵੀ ਕੱਢਿਆ, ਤੂੰ ਅੰਨਾ ਵਾ, ਤੇਰੇ ਡੇਲੇ ਕੰਮ ਨਹੀਂ ਕਰਦੇ, ਤੇਰੇ ਡੇਲੇ ਨਹੀਂ ਕੰਮ ਕਰਦੇ। ਇੱਕ ਮਿੰਟ ਸਬਰ ਕਰ, ਤੇਰੇ ਡੇਲੇ ਨਹੀਂ ਕੰਮ ਕਰਦੇ ਯਾਰ, ਇੰਡੀਆ ਚ ਲੈਣ ਆਇਆ ਇਹਨੂੰ, ਕਹਿ ਦੇ ਯਾਰ ਭਾਈ ਮੈਨੂੰ ਵੇਖਣ ਵਾਲੇ ਆ ਰਹੇ ਨੇ, ਮੈਂ ਉਧਰ ਜਾ ਰਿਹਾ। ਓਏ ਨਹੀਂ ਓਏ, ਨਹੀਂ ਵੇਖਣ ਆ ਰਿਹਾ ਤੈਨੂੰ, ਇੱਕ ਮਿੰਟ, ਮੈਂ ਹੀ ਵੇਖਣ ਆ ਰਿਹਾ, ਇੱਥੇ ਬਹਿ। ਓ ਮਾਲਕ ਬਹੁਤ, ਮੇਰੇ ਮਾਲਕ ਸਾਹਮਣੇ ਕੋਈ ਗੱਲ ਨਾ ਕਰੀ, ਇੱਥੇ ਆ, ਮੇਰਾ ਮਾਲਕ ਬਹੁਤ ਅੱਛਾ ਜੀ, ਮੈਂ ਤਾਂ ਭਾਈ ਸਿੱਖਣ ਆ, ਉਹ ਉਸਤਾਦ ਵਾ, ਉਹ ਸਿੱਖਣਾ। ਓ ਪੁੱਤ ਓਏ, ਓ ਟੈ ਭਾਈ, ਟੈਨਸ਼ਨ ਨਾ ਲੈ, ਤੇਰਾ ਬਿੱਲ ਬਣਨਾ ਨਾ ਤੇ ਗੱਡੀ ਵੈਰੀ ਗੁੱਡ ਹੋ ਜਾਣੀ ਆ। ਤੂੰ ਵੀ ਟੈਨਸ਼ਨ ਲੈਣੀ ਆ, ਤੇਰੀਆਂ ਅੱਖਾਂ ਸੁਜਣੀਆਂ ਨਾ, ਸੋਹਣਾ ਲੱਗੇਗਾ।